ਦੁਆਬੇ 'ਚ ਅਕਾਲੀ ਦਲ ਨੂੰ ਉਸ ਸਮੇਂ ਵੱਡਾ ਝਟਕਾ ਲੱਗਿਆ ਜਦੋਂ ਸੀਨੀਅਰ ਅਕਾਲੀ ਆਗੂ ਅਤੇ ਪ੍ਰਸਿੱਧ ਗਾਇਕ ਹੰਸਰਾਜ ਹੰਸ ਨੇ ਅਕਾਲੀ ਦਲ ਦਾ ਪੱਲਾ ਛੱਡ ਕੇ ਕਾਂਗਰਸ ਜੁਆਇਨ ਕਰ ਲਈ। ਹੰਸਰਾਜ ਹੰਸ ਨੇ ਪੰਜਾਬ ਕਾਂਗਰਸ ਦੇ ਪ੍ਰਧਾਨ ਕੈਪਟਨ ਅਮਰਿੰਦਰ ਸਿੰਘ ਦੀ ਅਗਵਾਈ 'ਚ ਕਾਂਗਰਸ ਜੁਆਇਨ ਕੀਤੀ ਹੈ। ਇਸ ਮੁੱਦੇ ਉੱਤੇ ਪੰਜਾਬ ਵਿਧਾਨ ਸਭਾ 'ਚ ਵਿਰੋਧੀ ਧਿਰ ਦੇ ਨੇਤਾ ਚਰਨਜੀਤ ਸਿੰਘ ਚੰਨੀ ਦਾ ਕੀ ਕਹਿਣਾ, ਉਹ ਸਾਡੇ ਨਾਲ ਫੋਨ ਲਾਈਨ 'ਤੇ ਜੁੜ ਚੁੱਕੇ ਨੇ, ਉਹਨਾਂ ਨੂੰ ਪੁੱਛਦੇ ਹਾਂ ਕੀ ਹੈ। ਚੰਨੀ ਜੀ, ਕਿੰਨਾ ਕੁ ਫਾਇਦਾ ਹੰਸਰਾਜ ਹੰਸ ਦੇ ਅਕਾਲੀ ਦਲ ਛੱਡ ਕਾਂਗਰਸ ਜੁਆਇਨ ਕਰਨ ਨਾਲ ਕਾਂਗਰਸ ਨੂੰ ਹੋਵੇਗਾ ਤੁਹਾਡੇ ਹਿਸਾਬ ਦੇ ਨਾਲ? ਐਕਚੁਅਲੀ ਜੀ, ਫਾਇਦੇ ਨੁਕਸਾਨ ਦੀ ਤਾਂ ਗੱਲ ਬਾਅਦ ਦੀ ਹੈ, ਉਹ ਤਾਂ ਦੇਖਿਆ ਜਾਏਗਾ ਕਿ ਕਿਆ ਹੋਏਗਾ। ਲੇਕਿਨ ਇਹ ਹੈ ਕਿ ਅਕਾਲੀ ਦਲ ਨੇ ਇਹਨਾਂ ਨੂੰ ਪਹਿਲਾਂ ਵਰਗਲਾ ਕੇ ਆਪਣੇ ਨਾਲ ਰਲਾਇਆ ਸੀ, ਲੇਕਿਨ ਬਾਅਦ ਦੇ ਵਿੱਚ ਟੋਟਲੀ ਇਗਨੋਰ ਕਰਤਾ। ਤੇ ਇਹਨਾਂ ਦਾ ਇਹਨਾਂ ਨੂੰ ਜੋ ਵਾਅਦੇ ਕੀਤੇ ਗਏ ਸੀ ਜਾਂ ਜੋ ਇਹਨਾਂ ਨੂੰ ਕਿਹਾ ਗਿਆ ਸੀ ਕਿ ਅਸੀਂ ਦਲਿਤ ਪਰਿਵਾਰਾਂ ਜਾਂ ਬਾਲਮੀਕ ਪਰਿਵਾਰਾਂ ਨੂੰ ਅਹਿਮੀਅਤ ਦੇਵਾਂਗੇ, ਉਹਨਾਂ ਦੇ ਕੰਮ ਕਰਾਂਗੇ, ਉਹ ਕੁਛ ਹੋਇਆ ਨਹੀਂ। ਇਸ ਕਰਕੇ ਇਹ ਉਧਰੋਂ ਤੰਗ ਹੋ ਕੇ ਇਹਨਾਂ ਨੇ ਦੁਬਾਰੇ ਕਾਂਗਰਸ ਦਾ ਪੱਲਾ ਫੜਿਆ ਹੈ। ਪਹਿਲਾਂ ਤੋਂ ਹੀ ਬੇਸਿਕਲੀ ਕਾਂਗਰਸੀ ਪਰਿਵਾਰ ਦੇ ਨਾਲ ਸੰਬੰਧਿਤ ਹੈ ਜੀ। ਪਰ ਹੰਸਰਾਜ ਇਹ ਅਕਾਲੀ ਦਲ ਨੂੰ ਬਹੁਤ ਬੜਾ ਝਟਕਾ ਹੈ ਜੀ। ਤੇ ਅਕਾਲੀ ਦਲ ਨੂੰ ਇਹ ਦੱਸਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਤੁਸੀਂ ਦਲਿਤ ਪਰਿਵਾਰਾਂ ਨੂੰ ਤੇ ਗਰੀਬ ਪਰਿਵਾਰਾਂ ਚੋਂ ਜਿਹੜੇ ਲੋਕ ਆਏ ਹੋਏ ਆ ਉਹਨਾਂ ਨੂੰ ਕਿਸ ਤਰੀਕੇ ਨਾਲ ਇਗਨੋਰ ਕਰਦੇ ਆ ਤੇ ਉਹ ਤੁਹਾਨੂੰ ਕਿਸ ਤਰ੍ਹਾਂ ਛੱਡਦੇ ਆ ਜੀ। ਪਰ ਚੰਨੀ ਜੀ, ਪਰਸਨਲ ਰਿਲੇਸ਼ਨ ਵੀ ਹੰਸਰਾਜ ਹੰਸ ਦੇ ਬਾਦਲ ਪਰਿਵਾਰ ਦੇ ਨਾਲ ਮੰਨੇ ਜਾਂਦੇ ਸੀ, ਬਾਦਲ ਪਰਿਵਾਰ ਦੇ ਕਾਫੀ ਨਜ਼ਦੀਕੀ ਮੰਨੇ ਜਾਂਦੇ ਸੀ। ਬਾਦਲ ਪਰਿਵਾਰ ਲਈ ਨਿੱਜੀ ਤੌਰ ਤੇ ਕਿੰਨਾ ਕੁ ਵੱਡਾ ਝਟਕਾ ਹੈ ਤੁਹਾਡੇ ਹਿਸਾਬ ਦੇ ਨਾਲ? ਏਦਾਂ ਜੀ, ਮੈਂ ਇਸ ਗੱਲ ਨੂੰ ਸਿਰੇ ਚੜਾਇਆ ਹੈ। ਮੈਂ ਹੰਸਰਾਜ ਹੰਸ ਜੀ ਨੂੰ ਜਾ ਕੇ ਵੀ ਮਿਲਿਆ, ਉਹ ਮੇਰੇ ਘਰ ਵੀ ਆਏ ਤੇ ਮੇਰੇ ਵਿਆਹ ਦੇ ਵਿੱਚ ਉਹ ਪਹਿਲਾਂ ਇੱਕ ਵਾਰ ਗਾਉਣ ਆਏ ਸੀ। ਬਹੁਤ ਇੰਟੈਲੀਜੈਂਟ ਔਰ ਵਧੀਆ ਬੰਦੇ ਹੈ ਜੀ। ਇਹਨੂੰ ਗੱਲ ਨੂੰ ਮੈਂ ਨਾਲ ਹੋ ਕੇ ਸਿਰੇ ਚੜਾਇਆ ਤੇ ਬਾਦਲ ਪਰਿਵਾਰ ਨੇ ਦੇ ਨਾਲ ਇਹਨਾਂ ਦੇ ਕੋਈ ਚੰਗੇ ਰਿਲੇਸ਼ਨ ਨਹੀਂ ਸੀ। ਬਾਦਲ ਪਰਿਵਾਰ ਨੇ ਇਹਨਾਂ ਨੂੰ ਲਾਰੇ ਦਿੱਤੇ ਹੋਏ ਸੀ ਜਿਵੇਂ ਕਿ ਉਹ ਹਰ ਕਿਸੇ ਨੂੰ ਦਿੰਦੇ ਹੈ ਤੇ ਇਲੈਕਸ਼ਨ ਇਹਨਾਂ ਨੂੰ ਲੜਾਇਆ ਸੀ MP ਦਾ, ਔਰ ਇਹਨਾਂ ਦੇ ਬਾਦਲ ਅਕਾਲੀ ਦਲ ਦੇ ਬੰਦਿਆਂ ਨੇ ਹੀ ਰਲ ਰਲ ਕੇ ਇਹਨਾਂ ਨੂੰ ਹਰਾਇਆ ਜੀ। ਤੇ ਉਸ ਤੋਂ ਬਾਅਦ ਬਾਦਲਾਂ ਨੇ ਇਹਨਾਂ ਦੀ ਕੋਈ ਸਾਰ ਨਹੀਂ ਲਈ, ਇਸ ਕਰਕੇ ਇਹ ਤੰਗ ਉਹਨਾਂ ਤੋਂ ਹੋਏ ਹੋਏ ਸੀ। ਤੇ ਉਹਨਾਂ ਦੀਆਂ ਬਾਦਲਾਂ ਦੀਆਂ ਜਿਹੜੀਆਂ ਨੀਤੀਆਂ ਜਿਹੜੀਆਂ ਕਿ ਦਲਿਤ ਵਿਰੋਧੀ ਹੈ, ਗਰੀਬ ਪਰਿਵਾਰਾਂ ਦੇ ਖਾਸ ਤੌਰ ਤੇ ਗਰੀਬ ਕਿਸਾਨ ਦੇ ਵਿਰੋਧੀ ਹੈ ਜੀ, ਉਹ ਨੀਤੀਆਂ ਤੋਂ ਇਹ ਬੰਦਾ ਉਹਨਾਂ ਤੋਂ ਤੰਗ ਹੋਇਆ ਹੋਇਆ ਜੀ। ਕਾਂਗਰਸ ਦੇ ਕਈ ਲੀਡਰ ਜਿਹੜੇ ਹੈਗੇ ਉਹ ਆਮ ਆਦਮੀ ਪਾਰਟੀ ਜੁਆਇਨ ਕਰ ਚੁੱਕੇ ਨੇ ਪਹਿਲਾਂ, ਹੁਣ ਕੁਝ ਕੁ ਲੀਡਰ ਜਿਵੇਂ ਬਲਕਾਰ ਸਿੱਧੂ ਨੇ ਜੁਆਇਨ ਕੀਤੇ, ਹੁਣ ਹੰਸਰਾਜ ਹੰਸ ਨੇ ਕਾਂਗਰਸ ਜੁਆਇਨ ਕੀਤੀ ਹੈ, ਤੁਹਾਨੂੰ ਲੱਗਦਾ ਵੀ ਉਹਨਾਂ ਲੀਡਰਾਂ ਦੀ ਘਾਟ ਇਹ ਲੀਡਰ ਪੈਦਾ ਕਰ ਸਕਣਗੇ ਜਾਂ ਕਿਹੜੀ ਪਾਰਟੀ ਮਜ਼ਬੂਤ ਹੋਈ ਹੈ ਆਮ ਆਦਮੀ ਪਾਰਟੀ? ਕਾਂਗਰਸ ਪਾਰਟੀ ਦੇ ਕੋਈ ਚੰਗੇ ਲੀਡਰ ਨੇ ਜੀ ਪਾਰਟੀ ਨੂੰ ਨਹੀਂ ਛੱਡਿਆ। ਜਿਹੜੇ ਬੰਦੇ ਲੋਕਾਂ ਵੱਲੋਂ ਰਿਜੈਕਟ ਕੀਤੇ ਗਏ ਹੈ ਤੇ ਪਾਰਟੀ ਦੇ ਵਿੱਚ ਉਹਨਾਂ ਨੂੰ ਕਿਉਂਕਿ ਉਹਨਾਂ ਦੀ ਲੋਕਾਂ ਦੇ ਵਿੱਚ ਮਾਨਤਾ ਨਹੀਂ ਸੀ, ਇਸ ਕਰਕੇ ਕੋਈ ਚੰਗਾ ਸਥਾਨ ਨਹੀਂ ਦਿੱਤਾ ਗਿਆ, ਇਸ ਕਰਕੇ ਉਹ ਛੱਡ ਕੇ ਚਲੇ ਗਏ ਜੀ। ਇਹ ਜਿਹੜੇ ਸਥਾਪਿਤ ਲੋਕ ਹੈ, ਜਿਹੜਾ ਹੰਸਰਾਜ ਹੰਸ ਹੈ, ਇਹਦੀ ਅੱਛੀ ਫੋਲੋਇੰਗ ਹੈ, ਇਹਦਾ ਸਤਿਕਾਰ ਹੈ ਜਲੰਧਰ ਏਰੀਆ ਖਾਸ ਤੌਰ ਤੇ ਦੁਆਬੇ ਦੇ ਵਿੱਚ ਤੇ ਪੂਰੇ ਵਿਸ਼ਵ ਦਾ ਇਹਨੂੰ ਜਿਹੜਾ ਪੰਜਾਬੀ ਆ ਉਹ ਚੰਗੀ ਤਰ੍ਹਾਂ ਜਾਣਦਾ ਪਹਿਚਾਣਦਾ ਤੇ ਪਿਆਰ ਕਰਦਾ ਸਤਿਕਾਰ ਦਿੰਦਾ। ਇਹਦੇ ਆਉਣ ਨਾਲ ਬਾਕੀ ਜਿਹੜਾ ਕਾਂਗਰਸ ਪਾਰਟੀ ਨੂੰ ਵੱਡਾ ਹੁਲਾਰਾ ਮਿਲਿਆ ਤੇ ਮਿਲੇਗਾ ਜੀ। ਸੋ ਚੰਨੀ ਜੀ, ਸਾਡੇ ਨਾਲ ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ।